ਸਤਿ ਸ਼੍ਰੀ ਅਕਾਲ ਵੀਰੋ, ਅੱਜ ਆਪਾਂ ਪਹੁੰਚੇ ਹਾਂ ਬਾਈ ਨਾਲ ਗੱਲ ਕਰਾਂਗੇ ਕਿ ਇੱਕ ਪ੍ਰੋਡਕਟ ਦੇ ਬਾਰੇ ਜੋ ਕਿ ਆਪਣਾ UDRA ਪਾਊਡਰ ਆ, ਉਹਦਾ ਰਿਜ਼ਲਟ ਕਿੱਦਾਂ ਮਿਲਿਆ ਬਾਈ ਨੂੰ, ਪੂਰੀ ਜਾਣਕਾਰੀ ਦੱਸਾਂਗੇ, ਇਕੱਲੀ ਇਕੱਲੀ ਗੱਲ ਦੱਸਾਂਗੇ ਕਿ ਕਿੱਦਾਂ ਦੀ ਆ ਬਾਈ ਨੇ, ਕਿੰਨੇ ਪੈਕਟ ਯੂਜ਼ ਕਰੇ ਆ ਅਤੇ ਉਹਦਾ ਰਿਜ਼ਲਟ ਕੀ ਹੈ, ਕੋਈ ਸਾਈਡ ਇਫੈਕਟ ਤਾਂ ਨਹੀਂ, ਅਤੇ ਬਾਈ ਨਾਲ ਪੂਰੀ ਗੱਲ ਕਰਾਂਗੇ ਕਿ ਦੇਸੀ ਜੜੀ ਬੂਟੀਆਂ ਜਿਹੜੀ ਹੈ ਉਹਨਾਂ ਦਾ ਰਿਜ਼ਲਟ ਕੀ ਰਿਹਾ, ਅਤੇ ਉਹ ਆਪਣੇ ਪਸ਼ੂਆਂ ਨੂੰ ਖਿਲਾਉਣੀ ਚਾਹੀਦੀ ਕਿ ਨਹੀਂ ਖਿਲਾਉਣੀ ਚਾਹੀਦੀ, ਉਹ ਪੂਰੀ ਗੱਲ ਕਰਾਂਗੇ। ਤੋ ਬਾਈ ਦਾ ਪੂਰਾ ਪੂਰਾ ਪਰਿਚਾ ਲੈਂਦੇ ਹਾਂ, ਕੀ ਆ ਉਹਨਾਂ ਦਾ ਨਾਂ, ਕਿੱਥੋਂ ਦੇ ਰਹਿਣੇ ਵਾਲੇ ਆ, ਬਾਈ ਆਪਣਾ ਪੂਰਾ ਪਰਿਚਾ ਦਿਓ। ਨਾਮ ਗੁਰਮੁਖ ਸਿੰਘ ਜੀ, ਪਿੰਡ ਚੌਰਾ, ਜ਼ਿਲ੍ਹਾ ਪਟਿਆਲਾ ਜੀ। ਅੱਛਾ, ਆਪਣੀ ਜਿਹੜੀ ਗਏ ਆ ਕਿਹੜੇ ਬਿਆਨ 'ਚ ਆ, ਹੁਣ ਕਿਹੜਾ ਬਿਆਨ ਸੂਗੀ ਹੁਣ ਇਸ ਟਾਈਮ? 10 ਕੁ ਦਿਨ ਰਹਿੰਦੇ ਹਾਂ ਜੀ। ਅੱਛਾ, ਕਿਹੜੀ ਸੈਕਿੰਡ ਹੈ ਕਿ ਫਸਟ ਹੈ? ਇਹ ਸੈਕਿੰਡ ਹੈ ਜੀ। ਅੱਛਾ, ਸੈਕਿੰਡ ਲੈਕਟੇਸ਼ਨ ਦੇਊਗੀ ਹੁਣ, ਅਤੇ ਹੁਣ ਆਪਣਾ ਜਿਹੜੇ ਤੁਸੀਂ ਕਿਹੜਾ ਪ੍ਰੋਡਕਟ ਖਿਲਾਇਆ ਜੀ? ਇਹ ਹੈ ਜੀ ਪਸ਼ੂ ਰਤਨ, ਪੰਚ ਰਤਨ। ਅੱਛਾ, ਇਹ ਬਹੁਤ ਵਧੀਆ ਪ੍ਰੋਡਕਟ ਹੈ ਜੀ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਅਤੇ ਇੱਕ ਮੇਨ ਗੱਲ ਇਹ ਹੈ ਜੀ, ਇਹ ਸਾਰਾ ਦੇਸੀ ਉਹਦੇ ਨਾਲ ਬਣਿਆ ਹੋਇਆ, ਮੈਨੂੰ ਇਹਦਾ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਲੱਗੇ। ਮਤਲਬ ਬਾਈ ਦਾ ਕਹਿਣਾ ਹੈ ਕਿ ਜਿਹੜੀ ਦੇਸੀ ਜੜੀ ਬੂਟੀਆਂ ਉਹਨਾਂ ਦਾ ਬਹੁਤ ਜ਼ਿਆਦਾ ਰਿਜ਼ਲਟ ਆਇਆ, ਕਿ ਨਾ ਤਾਂ ਇਸ ਬਾਈ ਦਾ ਕਹਿਣਾ ਹੈ ਕਿ ਨਾ ਤਾਂ ਕੋਈ ਪਸ਼ੂ ਦੇ ਅੰਦਰ ਕੋਈ ਸਾਈਡ ਇਫੈਕਟ ਹੈ, ਅਤੇ ਨਾ ਕੋਈ ਉਹ ਦੂਜਾ, ਮਤਲਬ ਇੱਕ ਨੈਚੁਰਲੀ ਤੌਰ 'ਤੇ ਬਹੁਤ ਅੱਛਾ ਰਿਜ਼ਲਟ ਮਿਲਿਆ ਬਾਈ ਨੂੰ। ਤੋ ਇਸ ਪ੍ਰੋਡਕਟ ਨਾਲ ਕਿੰਨੇ ਸੰਤੁਸ਼ਟ ਹੋ ਤੁਸੀਂ? ਜੀ, ਮੈਂ ਬਹੁਤ ਜ਼ਿਆਦਾ ਇਹਦੇ ਨਾਲ ਸੰਤੁਸ਼ਟ ਹਾਂ। ਮੇਨ ਗੱਲ ਤਾਂ ਇਹਦੀ ਇਹ ਹੈ ਕਿ ਵਿੱਚ ਕੋਈ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਇਸਦੇ ਵਿੱਚ ਕੋਈ ਕੈਮੀਕਲ ਨਹੀਂ ਹੈਗਾ, ਇਸ ਕਰਕੇ ਮੈਂ ਇਹ ਤੋਂ ਬਹੁਤ ਜ਼ਿਆਦਾ ਸੰਤੁਸ਼ਟ ਹੋਇਆ ਹਾਂ ਅਤੇ ਇਹਦਾ ਰਿਜ਼ਲਟ ਮੈਨੂੰ ਬਹੁਤ ਜ਼ਿਆਦਾ ਵਧੀਆ ਮਿਲਿਆ। ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਗਾਂ ਦੀ ਫੋਟੋ ਵੀ ਦਿਖਾਵਾਂਗੇ, ਹੁਣ ਗਾਂ ਖੜ ਨਹੀਂ ਰਹੀ ਹੈ, ਥੋੜ੍ਹਾ ਜਿਹਾ ਓਪਰੇ ਕਰ ਰਹੀ ਹੈ, ਅਤੇ ਤੁਹਾਨੂੰ ਵੀਡੀਓ ਦੀ ਕਲਿੱਪ ਵਿੱਚ ਪਾ ਦਾਂਗੇ ਗਾਂ ਦਾ ਆਰਡਰ ਕਿੱਦਾਂ ਦਾ ਰਿਹਾ। ਤਕਰੀਬਨ 10 ਦਿਨ ਬਾਕੀ ਨੇ ਡਿਲੀਵਰੀ ਤੋਂ, ਤੋ ਉਹਦਾ ਹੋਰ ਵੀ ਥੋੜ੍ਹਾ ਚੱਡਾ ਹੋਰ ਵੀ ਬਣਾਵੇਗੀ, ਹੁਣ ਤਾਂ ਬੜਾ ਚੱਡਾ ਤੁਰਿਆ ਨਹੀਂ ਜਾਂਦਾ ਗਾਂ ਕੋਲ ਪੂਰੀ ਹੈ। ਕਿਸੇ ਬਾਈ ਨੇ ਇਹ ਪ੍ਰੋਡਕਟ ਲੈਣਾ ਹੋ ਅੰਬਾਲਾ ਔਰ ਪਟਿਆਲੇ ਦੇ ਵਿੱਚ, ਅਤੇ ਦੀ ਗਈ ਸਕਰੀਨ ਨੰਬਰਾਂ ਪਰ ਆਪ ਸੰਪਰਕ ਕਰ ਸਕਦੇ ਹਾਂ, ਵਟਸਐਪ ਵੀ ਕਰ ਸਕਦੇ ਹਾਂ ਔਰ ਕਾਲ ਵੀ ਕਰ ਸਕਦੇ ਹਾਂ। ਵੀਡੀਓ ਦੇਖਣੇ ਪਰ ਹਾਰਦਿਕ ਅਭਿਨੰਦਨ ਰਾਮਕਾ, ਜੈ ਹਿੰਦ, ਜੈ ਕਿਸਾਨ, ਜੈ ਭਾਰਤ।